हाँ जी सत श्री अकाल सारिआं नूं, मैं तुहाडा अपना लक्खी शेरगिल। अज बई जिहड़ी वीडियो बनाउण लग्गिआ तां बहुत ही वधिया वीडियो आ ते सोनूं सारिआं नूं बहुत वधिया वीडियो लगनी आ। अज तां पता लगना ना अमेरिका दा वी अमेरिका नूं लोक वाकई क्यों मानदे आ ना, वी हाँ इह बहुत पावरफुल कंट्री हैगी भी हैगी है अमेरिका की गलबात है ना। इतने तुहानू दिखाउणा जी आ देख सकते हो हैलीकाप्टर खड़ा है उधर वो हैलीकाप्टर दिखा होना तुहानू ये खड़ा है एक आ खड़ा ते उधर भी खड़ा ते वो गाहां भी उधर भी खड़े आ। ते हुण तुसीं देख सकते हो आ शायद वीडियो जे दिखदा होवे उपर फ्रीवे जांदा ते थोड़ा जिहा धुंद जी वाला जिद्दां लगदा हैगा वो उधरले बन्ने लगदा समार के हाँ वो पहाड़ां दे उत्ते उधर भी जिवें धुंद जी पई हुंदी आ। ये असल च धुंद नहीं हैगी जी, ये हैगा धूआं थोड़ी धुप ज़्यादा तेज करके तो थोड़ा घट दिखदा हैगा जी। सवेरे का टाइम आ 8 बजे का 8:30 का तो इधर जिदा पहाड़ा तो देख सकते हो मध्यम जहा दी है थोड़ा जहा वो इधरले बन्ने से मार के दीदा है इधर उधर ज्यादा दी ना वो आ पहाड़ा के उत्ते देख सकते हो इधर ज्यादा दी ना धूआ होया जी। यही अपने इतने लगी हुई अग कैलिफोर्निया च ते जिहड़े अपने आ जहाज खड़े है हैलीकाप्टर जहाज भी कह दिंदे आपां चलो हैलीकाप्टर भी कह दिंदे आ। ते इह हैलीकाप्टर आ जी जिहड़े इह उह अग बुझाउण वास्ते आ गए। ट्राई करदा भी तो जाली लगी ना सानूं हैलीकाप्टर खड़े जी जो उधर भी खड़ा है ये जी अग बुझाने वास्ते आ गए। वो पहाड़ों के उत्ते अग लगी हैगी तो यह पानी भर के लिया है तो उधर अपने गह जिदा वो आई मुंडा तो इन्होंने चैक चुक करना होना तो पानी भर के लिया इतों तो उधर जाते जिदा पहाड़ों के उत्ते जाके जिदा भी छिड़का करते बनया होना वो सिस्टम ना स्प्रे जी करते जिदा पानी का बछड़े जी क्योंकि उत्थे पहाड़ों से तुहानू पता जी गड्डिया तो जा नहीं सकदियां इत्थे तो गड्डिया बहुत ने इन्हां नूं अग बुझाऊ तो बंदियां दी भी कमी कोई नहीं हैगी। पर तुसीं देख सकते हो वी इत्थे आ इन्होंने लाया होया स्पैशली आ सारा जिहड़ा ताम जाम कीता होया आ बंदे इत्थे आ इन्होंने बेस बनाया अपना इधर स्पैशली हूँ ही बनाया होगा ता करके इतने इन ज्यादा गड्डिया खड़िया हाँ गड्डिया खड़िया ने जहाज खड़े हैलीकाप्टर अपने ये अग बुझाने वाले आ जिदा सारी जी क्यों जिदा नहीं इंडिया आप देखते हैं इंडिया तो अपने खास करके पंजाब होर भी चलो बाहर स्टेटा च अग लग जाती है अपना आए साल कणक वगैरह मच जाती हैगी गड्डियां नहीं आउंदियां अपने लोग ही बेचारे हिम्मतां नाल पानी पूनी छिड़क के जां इदां टाहणियां टूहणियां तोड़ के आपदी ट्राई करदे आ हना वाह बू के भी अग बुझा लैन कंट्रोल कर लैन अग ते पर गड्डी नहीं कदे अपने पहुँचदी है ना टाइम नाल ते इह देश ने हना जिथे इत्थे अग बुझाउण वास्ते पहाड़ां ते जिदा ये जंगली हुंदा पहाड़ों के दरख्त लगे हुंदे ने गे ते भी हैलीकाप्टर हैलीकाप्टर लेके आ जांदे आ ते इह तां हजे तन्नी दिखाया गे सोनू ते मैं ट्राई करदांगा ते शायद उधर जाके माड़ा वीडियो बना लां जी माड़ा पोस्टदा मैं हना। हाँ जी उहतों परमिशन लई आ ते भाई कहना भी बना ला इतों कहना थोड़ा होर लग गया कि कहना भी ज़्यादा क्लोज ना जाई है ना
ਅਤੇ ਕਿਉਂਕਿ ਹੁਣ ਤਾਂ ਕਈ ਇਸ਼ੂ ਹੁੰਦੇ ਆ, ਹੈ ਨਾ, ਰੀਜਨ ਹੁੰਦੇ, ਆਪਾਂ ਨਹੀਂ ਜਾ ਸਕਦੇ ਕਲੋਜ ਜ਼ਿਆਦੇ। ਅਤੇ ਜਦ ਕਿੱਧਰ ਖੜ੍ਹਾ ਗਾ ਅਤੇ ਇੱਕ ਆਹ ਸੀ ਨਾ, ਇੱਕ ਹੋਊ ਖੜਾ, ਅਤੇ ਇੱਧਰ ਆ ਖੜਿਆ ਦੋ। ਇਹਨਾਂ ਨੂੰ ਰੈਡੀ ਕਰੀ ਜਾਂਦੇ ਆ, ਇਹਨਾਂ ਦੇ ਜਿੱਦਾਂ ਉਹ ਥੱਲੇ ਇਹਦੇ ਵਿੱਚ ਪਾਣੀ ਭਰ ਕੇ ਲਿਆਉਂਦੇ ਹੁੰਦੇ ਆ ਤਾਂ ਉਹ ਲਾਈ ਜਾਂਦੇ ਆ ਜਿੱਦਾਂ ਬੈਗ ਜੇ, ਤਾਂ ਦੇਖੋ ਉਹ ਤਾਂ ਥੱਲੇ ਹੈਲੀਕਾਪਟਰ ਦੇ ਥੱਲੇ ਬੈਗ ਜਾਂ ਬੈਗ, ਉਹ ਮੂਲੇ ਦੇ ਵੀ ਪਿਆ ਰੈਡੀ ਇਹਦੇ, ਅਤੇ ਇਹਦਾ ਜਿਹੜਾ ਮਗਰ ਇਹਦੇ ਵੀ ਤਾਂ, ਅਤੇ ਹੋ ਖੜਿਆ ਜੀ ਉੱਧਰ ਆਪਣੇ, ਉਹ ਖੜਾ ਮਤਲਬ ਹੋਣੇ ਆ ਘੱਟੋ ਘੱਟ 15-20 ਹੈਲੀਕਾਪਟਰ ਹੋਣੇ ਆ ਇੱਥੇ ਜੀ। ਜਿੱਦਾਂ ਉੱਧਰ ਇਹ ਆ ਖੜਿਆ, ਇੱਧਰ ਮੈਂ ਜ਼ੂਮ ਕਰਕੇ ਦਿਖਾਉਂਦਾ ਪਿਆ ਗਾ, ਹੈਗੇ ਥੋੜ੍ਹੇ ਦੂਰ ਮੇਰੇ ਤੋਂ, ਕਿਉਂਕਿ ਇੱਦਾਂ ਜੇ ਤੋਰਾ ਫੇਰਾ ਕਰਾਂਗੇ ਬਹੁਤ ਦੂਰ ਜੇ ਤਾਂ ਖੜ੍ਹੇ ਨੇ, ਅਤੇ ਆਹ ਜਿੱਦਾਂ ਇਹ 'ਤੇ ਲਾਈ ਜਾਂਦੇ ਨੇ, ਇਹਦੇ ਵਿੱਚ ਵੀ ਸਮਾਨ ਰੱਖੀ ਜਾਂਦੇ ਆ, ਉਹ ਤੁਸੀਂ ਦੇਖ ਸਕਦੇ ਹੋ ਆ ਫਿਰਦੇ ਆ ਬੰਦੇ, ਉਹ ਪਿੱਕਾ ਲਿਆਂਦਾ ਹੋਇਆ ਗਾ ਅਤੇ ਸਮਾਨ ਇਹਦੇ ਵਿੱਚ ਰੱਖੀ ਜਾਂਦੇ ਆ, ਸੈੱਟ ਕਰੀ ਜਾਂਦੇ ਆ ਇਹ 'ਚ ਵੀ, ਯਾਨੀ ਕਿ ਰੈਡੀ ਟੂ ਗੋ ਕਰਦੇ ਪਿਆ ਕੇ ਵੀ ਜਦੋਂ ਐਨੀ ਟਾਈਮ ਜਿੱਦਾਂ ਆਪਣਾ ਟਰਨ ਆ ਗਿਆ ਜਾਂ ਇਹਨਾਂ ਨੂੰ ਕਾਲ ਆ ਗਈ, ਹੈ ਨਾ, ਅਤੇ ਉਹ ਜਿਹੜੇ ਇਹਦੇ ਫਰ ਹੁੰਦੇ ਨੇ ਉਹ ਦੇਖ ਸਕਦੇ, ਜੋ ਇੱਦਾਂ ਬੰਨੇ ਹੁੰਦੇ ਆ ਜਿੱਦਾਂ ਮੂਹਰੇ ਤਾਂ ਇੱਦਾਂ ਉਹ ਕੇਬਲ ਜੀ ਲਾਈ ਹੁੰਦੀ ਆ ਪਾ ਦਿੰਦੇ ਆ ਉਹ, ਅਤੇ ਉਹਦੇ ਵਿੱਚ ਫਸਾ ਦਿੰਦੇ ਆ ਤਾਂ ਕਿ ਉਹ ਜਿੱਦਾਂ ਉਰਾਂ ਪਰਾਂ ਲਿਆਉਂਦੇ ਆ ਜਾਂ ਮੂਵ ਕਰਦੇ ਆ ਅਤੇ ਉਹ ਨਾ ਹੋਵੇ, ਹੈ ਨਾ, ਹਰਜੇ ਉਹਦੇ ਮੂਵ ਨਾ ਹੋਣ ਜਿੱਦਾਂ ਉਹ ਦੋ ਫਰਾ ਹੈਗਾ ਅਤੇ ਇੱਧਰ ਖੜ੍ਹਾ ਹੈਗਾ, ਉਹ ਖੜ੍ਹਾ ਹੈਗਾ ਜੀ, ਉਹ ਵੀ ਆਪਣਾ ਦੋ ਤਿੰਨ ਫਰਾ ਉਹ ਹੈਗਾ ਜਿੱਦਾਂ ਉਹ ਖੜ੍ਹਾ ਹੈਗਾ, ਦੇਖ ਲਓ ਕਿੰਨਾ ਵਧੀਆ ਸਿਸਟਮ ਆ ਨਾ ਇੱਥੇ ਇਹਦੇ 'ਚਾਂ 'ਚ ਅੱਗ ਬੁਝਾਉਣ ਵਾਸਤੇ ਵੀ, ਜਿੱਦਾਂ ਆਹ ਖੜ੍ਹੇ ਹੈਗੇ ਆਪਣੇ ਹੈਲੀਕਾਪਟਰ ਖੜ੍ਹੇ ਹੈਗੇ, ਪਹਾੜਾਂ 'ਤੇ ਅੱਗ ਲੱਗੀ ਹੋਈ ਹੈਗੀ, ਅਤੇ ਫਿਰ ਪ੍ਰਾਊਡ ਜਿਹਾ ਫੀਲ ਹੁੰਦਾ ਜੀ, ਹੈ ਨਾ, ਕੰਟਰੀਆਂ 'ਚ ਵੀ ਹਾਂ ਬਹੁਤ ਵਧੀਆ ਕੰਟਰੀ 'ਚ ਬੈਠੇ, ਹੈ ਨਾ, ਬਹੁਤ ਵਧੀਆ ਕੰਟਰੀ 'ਚ ਆ ਗਏ, ਪਰਮਾਤਮਾ ਨੇ ਸੁਣੀ ਹਰੇਕ ਭੈਣ ਭਾਈ ਦੀ, ਚਲੋ ਹੈ ਨਾ, ਇੱਦਾਂ ਹੀ ਸੁਣੇ ਅਤੇ ਇੱਥੇ ਆ ਵੀ, ਹੈ ਨਾ, ਵਧੀਆ ਕੰਟਰੀਆਂ 'ਚ। ਕਿਉਂਕਿ ਦੂਜੇ ਬੰਦੇ ਆਪਣੇ ਆ ਜੀ, ਆਪਣੇ ਦੇਸ਼ 'ਚ ਵੀ ਦੇਖਿਆ ਨਾ, ਦੇਖੋ ਉੱਥੇ ਆਪਣਾ ਉੱਥੇ ਬੰਦੇ ਆਪਾਂ ਐਂਬੂਲੈਂਸ ਦੀ ਥਾਂ 'ਤੇ ਰੇਹੜੀਆਂ 'ਚ ਜਾਂਦੇ ਦੇਖਿਆ ਹਸਪਤਾਲਾਂ ਨੂੰ, ਨਾ ਰੇਹੜੀਆਂ 'ਚ ਪਾ ਕੇ ਲਿਜਾਈ ਜਾਂਦੇ ਹੁੰਦੇ ਨੇ, ਗਰੀਬ ਗੁਰਬਾ ਬੰਦਾ ਤਾਂ ਐਂਬੂਲੈਂਸ ਨੂੰ ਕਾਲ ਨਹੀਂ ਕਰਦਾ ਵੀ ਐਂਬੂਲੈਂਸ ਵਾਲੀ ਖੁੰਗਰ ਕਰ ਦੇਣਗੇ। ਇੱਥੇ ਬਾਈ ਇੱਕ ਹੋਰ ਵੀ ਆ, ਜੇ ਆਪਣਾ ਕਦੇ ਰੱਬ ਨਾ ਕਰੇ ਕਿਸੇ ਵੀਰ ਭਾਈ ਦਾ ਐਕਸੀਡੈਂਟ ਹੁੰਦਾ ਰੋਡ 'ਤੇ, ਕੋਈ ਮੇਜਰ ਐਕਸੀਡੈਂਟ ਹੋ ਜਾਵੇ ਵੀ ਹਾਂ ਜ਼ਿਆਦਾ ਰਿਸਕ ਆ ਗਾ ਜਾਣ ਦਾ, ਅਤੇ ਐਂਬੂਲੈਂਸ ਦੀ ਥਾਂ 'ਤੇ ਹੈਲੀਕਾਪਟਰ 'ਚ ਲਿਆਉਂਦੇ ਆ ਉਹਨੂੰ, ਹੈਲੀਕਾਪਟਰ ਫ੍ਰੀ ਵੇ 'ਤੇ ਤਾਰ ਲੈਂਦੇ ਆ, ਬਹੁਤ ਵੀਰੀ ਆਪਣੀ ਅੱਖੀ ਦੇਖਿਆ ਹੈਲੀਕਾਪਟਰ ਫ੍ਰੀ ਵੇ 'ਤੇ ਤਾਰ ਲੈਂਦੇ ਆ ਜਿੱਦਾਂ, ਅਤੇ ਬੰਦੇ ਨੂੰ ਹੈਲੀਕਾਪਟਰ 'ਚ ਪਾ ਕੇ ਐਮਰਜੈਂਸੀ ਛੇਤੀ ਤੋਂ ਛੇਤੀ ਹਸਪਤਾਲ ਲੈ ਕੇ ਜਾਂਦੇ ਆ ਤਾਂ ਕਿ ਬੰਦੇ ਦੀ ਜਾਨ ਬਚਾਈ ਜਾ ਸਕੇ। ਅਤੇ ਦੂਜੇ ਬੰਦੇ ਆਪਣੇ ਤਾਂ ਹੈਲੀਕਾਪਟਰ 'ਚ ਤੁਹਾਨੂੰ ਪਤਾ ਹੀ ਆ ਬਾਈ ਝੂਟੇ ਕੌਣ ਲੈਂਦਾ ਹੈਗਾ, ਉਹਨਾਂ ਨਾ ਆਪਣੇ ਆਮ ਬੰਦੇ ਨੇ ਤਾਂ ਕਦੇ ਦੇਖਿਆ ਨਹੀਂ ਆਪਾਂ ਇੱਦਾਂ ਹੈਲੀਕਾਪਟਰ 'ਚ ਵੀ, ਹਾਂ ਕਿ ਜੇ ਆਮ ਬੰਦੇ ਵਾਸਤੇ ਇੱਦਾਂ ਦੀਆਂ ਸਹੂਲਤਾਂ ਬਣੀਆਂ ਹੋਣਗੀਆਂ ਹਜੇ ਇਹ ਦੇਸ਼ਾਂ 'ਚ ਹੈਗੀਆਂ, ਇਹ ਦੇਸ਼ਾਂ 'ਚ ਆਮ ਬੰਦੇ ਦੀ ਬੁੱਕਤ ਵੀ ਓਨੀਆਂ ਹੀ ਆ। ਆਹ ਦੇਖ ਸਕਦੇ ਹੋ ਤੁਸੀਂ, ਉਹ ਖੜ੍ਹਾ ਹੈਗਾ ਬਾਈ, ਹੈ ਨਾ, ਤਿਆਰ ਕਰੀ ਜਾਂਦਾ ਹੈਗਾ, ਉਹ ਵੀ ਉਹਦੀ ਫੈਮਿਲੀ ਮੈਂਬਰ ਛੱਡ ਕੇ ਗਿਆ ਗੱਡੀ 'ਤੇ, ਕਿਉਂ ਉੱਧਰਲੇ ਜ਼ਿਆਦਾ ਦੂਰ ਨੇ ਜੇ, ਉੱਧਰਲੇ ਵੀ ਤੁਹਾਨੂੰ ਦਿਖਾਵਾਂ, ਹੈ ਨਾ, ਲਿਜਾ ਕੇ, ਅਤੇ ਉੱਧਰਲੇ ਜ਼ਿਆਦਾ ਦੂਰ ਨੇ, ਅਤੇ ਮੈਂ ਵੀ ਟਰੱਕ ਆਪਣਾ ਉਹ ਪਰਾਂ ਲਾ ਕੇ ਆਇਆ ਸਾਈਡ 'ਤੇ, ਇਹਦੇ ਨਾਲ ਤਾਂ ਰੈਸਟ ਏਰੀਆ ਹੈਗਾ, ਟਰੱਕਾਂ ਦੀ ਪਾਰਕਿੰਗ ਬਹੁਤ ਆ ਉੱਥੇ, ਅਤੇ ਟਰੱਕਾਂ ਦੀ ਪਾਰਕਿੰਗ ਬਹੁਤ ਆ ਉੱਥੇ, ਅਤੇ ਗੱਡੀਆਂ ਗੁੱਡੀਆਂ ਦੀ ਜਿੱਦਾਂ ਖੜ੍ਹ ਨੂੰ ਬਣਿਆ ਹੋਇਆ ਉੱਥੇ ਮੈਂ ਪਾਰਕ ਕਰਕੇ ਆਇਆ ਟਰੱਕ ਸਪੈਸ਼ਲੀ ਇਹ ਵੀਡੀਓ ਬਣਾਉਣ ਵਾਸਤੇ, ਕਿਉਂ ਮੈਨੂੰ ਹੁੰਦਾ ਵੀ ਇੱਦਾਂ ਦੀ ਕੋਈ ਵੀਡੀਓ ਵੱਖਰੀ ਜਿਹੀ ਬਣਾਵਾਂ, ਹੈ ਨਾ, ਜਿਹੜੀ ਲੋਕਾਂ ਨੂੰ ਪਤਾ ਵੀ ਲੱਗੇ ਵੀ ਹਾਂ ਯਾਰ ਵਾਕਈ, ਹੈ ਨਾ, ਵੀ ਵਧੀਆ ਕੰਟਰੀਆਂ 'ਚ ਫਰਕ ਕੀ ਹੁੰਦਾ, ਹੈ ਨਾ। ਗੱਲਬਾਤ ਹੁੰਦੀ ਆ ਬਈ, ਹੈ ਨਾ, ਇੱਦਾਂ ਇੱਦਾਂ ਧਾਮ ਜਿਹਾ ਵਾ ਹੁਣ ਅਮੈਰੀਕਾ ਦਾ ਜਿੱਦਾਂ ਨਾਂ ਗਾ ਦੁਨੀਆ 'ਤੇ, ਹੈ ਨਾ, ਸਾਰੀ ਦੁਨੀਆ ਮੰਨਦੀ ਆ ਇਹਨੂੰ ਉਸਤਾਦ, ਹੈ ਨਾ, ਕਿਸੇ ਗੱਲੋਂ ਹੀ ਮੰਨਦੀ ਹੈਗੀ। ਅੰਦਰੋਂ
ਦਿਖਦਾ ਬਾਈ ਨੂੰ ਪੁੱਛਦਾ ਲੌਕ ਕੀਤਾ ਪਰ ਪੁੱਛਦਾ ਉਹਨੂੰ ਹਾਂਜੀ ਆ ਬਾਈ ਤੋਂ ਆਪਾਂ ਇਹ ਤੋਂ ਵੀ ਪੁੱਛ ਲਿਆ ਚਲੋ ਕਿਉਂਕਿ ਇਹ ਚਲਾਉਂਦਾ ਗਿਆ ਇਹਨੂੰ ਚਲਾਉਂਦਾ ਜਾਂ ਉਡਾਉਂਦਾ ਉਹ ਇਹਨਾਂ ਦਾ ਵੀ ਬਣਦਾ ਹਨਾ ਧੰਨਵਾਦ ਕਰਨਾ ਜਿਹੜੇ ਬੰਦੇ ਉੱਥੇ ਜਾਂਦੇ ਹੈਗੇ ਅੱਗ ਦੇ ਉੱਤੇ ਹਨਾ ਅੱਗ ਦੇ ਉੱਤੇ ਜਾਣਾ ਬਾਈ ਇੱਦਾਂ ਕੋਈ ਆਸਾਨ ਕੰਮ ਤਾਂ ਹੁੰਦਾ ਨਹੀਂ ਹੈਗਾ ਵੀ ਉੱਤੇ ਜਾ ਕੇ ਪਾਣੀ ਛਿੜਕਣਾ ਨਾ ਤੋ ਪਤਾ ਨਹੀਂ ਹੁੰਦਾ ਵੀ ਅੱਗ ਦੀ ਝਮੇਟ ਕਿੱਧਰ ਨੂੰ ਆ ਜਾਈ ਪਹਾੜਾਂ 'ਤੇ ਲੱਗੀ ਹੋਈ ਆ ਉੱਚੇ ਉੱਚੇ ਦਰੱਖਤ ਹਨਾ ਉੱਥੇ ਕੁਛ ਵੀ ਹੋ ਸਕਦਾ ਹਨਾ ਪਤਾ ਨਹੀਂ ਹੁੰਦਾ ਅਤੇ ਆ ਇਹਦਾ ਗੱਡੀ ਖੜੀ ਜੀ ਇਹਦਾ ਸਾਰਾ ਟੂਲ ਵਗੈਰਾ ਹੋਣਾ ਜਾਂ ਕੋਈ ਵੀ ਚੀਜ਼ਾਂ ਇਹਦੀ ਹੋਣੀ ਆਪਣੀ ਰਿਕੁਆਇਰਮੈਂਟ ਚਾਹੀਦੀ ਹੋਣੀ ਇਹਨਾਂ ਨੂੰ ਇਹਦੇ ਲਿਖਿਆ ਵੀ ਹੋਇਆ ਨੋ ਸਮੋਕਿੰਗ ਹੈ ਨਾ ਉਹ 'ਤੇ ਕਿਤੇ ਵੀ ਲਿਖਿਆ ਕਿਤੇ ਆਹ ਤੁਸੀਂ ਦੇਖ ਸਕਦੇ ਹੋ ਥੈਂਕ ਯੂ ਸਰ ਹੈਵ ਗੁੱਡ ਡੇ ਮੈਂ ਇੱਦਾਂ ਦੀਆਂ ਵੀਡੀਓ ਬਾਈ ਦੇਖਣ ਵਾਸਤੇ ਹੈ ਨਾ ਵੱਖਰੀਆਂ ਅਤੇ ਜਿਹੜੀਆਂ ਵੀ ਇੱਦਾਂ ਲੱਗਦੀਆਂ ਨੇ ਇਹ ਲੋਕਾਂ ਦਾ ਧੰਨਵਾਦ ਜਿਹੜੇ ਇੱਦਾਂ ਕੰਮ ਕਰਦੇ ਆ ਇਹੋ ਜਿਹੇ 'ਚ ਨਾ ਅੱਗ ਲੱਗੀ ਆ ਜਿੱਦਾਂ ਆ ਤੁਸੀਂ ਦੇਖਿਆ ਤਾਂ ਧੂੰਆਂ ਹੋਇਆ ਜਿੱਦਾਂ ਜ਼ੂਮ ਕਰਕੇ ਫਿਰ ਦਿਖਾਉਣਾ ਉਹ ਹੋਇਆ ਹੈ ਨਾ ਇੱਦਾਂ ਇਹ ਸਾਰੀ ਅੱਗ ਲੱਗੀ ਹੋਈ ਆ ਜੀ ਇਹ ਧੁੰਦ ਜੀ ਲੱਗਦੀ ਆ ਪਰ ਹੈਗਾ ਸਾਰਾ ਧੂੰਆਂ ਜਿੱਦਾਂ ਇਹ ਉਹ ਸਾਹਮਣੇ ਖੜ੍ਹੇ ਜਿੱਦਾਂ ਨਾ ਜਿੱਦਾਂ ਦੱਸਿਆ 15-20 ਹੈਗੇ ਜਿੱਦਾਂ ਸਾਰੇ ਹੈਲੀਕਾਪਟਰ ਵੱਖਰੇ ਵੱਖਰੇ ਅੱਡੋ ਅੱਡ ਨਾ ਕੋਈ ਕਿਸੇ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਅਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਗੱਡੀਆਂ ਵੀ ਆਈ ਜਾਂਦੀਆਂ ਨੇ ਇਹੋ ਜਿਹੀ ਗੱਲ ਨਹੀਂ ਫਾਇਰ ਬ੍ਰਿਗੇਡ ਵਾਲੀਆਂ ਉਹ ਗੱਡੀਆਂ ਦੇਖੋ ਇਹ ਵੀ ਜਿੱਧਰੋਂ ਜਿੱਧਰੋਂ ਇਹਨਾਂ ਨੂੰ ਲੱਗਦਾ ਵੀ ਇੱਧਰ ਨੂੰ ਅੱਗ ਤੁਰ ਪਈ ਜਾਂ ਇੱਧਰ ਨੂੰ ਤੁਰ ਪਈ ਉੱਧਰ ਨੂੰ ਹੁਣੇ ਮੈਨੂੰ ਲੱਗਦਾ ਪਰਾਂ ਫਰੀ ਵੀ ਤਾਂ ਪੈਣ ਲੱਗਿਆ ਉੱਧਰ ਨੂੰ ਵਿਚਾਰੇ ਤੁਰ ਪੈਂਦੇ ਆ ਹਨਾ ਭੱਜੀ ਫਿਰਦੇ ਯਾਰ ਬਹੁਤ ਇੱਥੇ ਕੰਮ ਹਾਰਡ ਵਰਕ ਕਰਦੇ ਆ ਜਿੱਦਾਂ ਹਨਾ ਮਿਹਨਤ ਬਹੁਤ ਕਰਦੇ ਹੈਗੇ ਬਹੁਤ ਵਾਰੀ ਨੁਕਸਾਨ ਵੀ ਹੋਇਆ ਵਿਚਾਰੇ ਮੁੰਡੇ ਕਈ ਵਾਰੀ ਅਮੈਰੀਕਾ 'ਚ ਤਾਂ ਜਿੱਦਾਂ ਹਰੇਕ ਸਾਲ ਇਹ ਅੱਗਾਂ ਲੱਗਦੀਆਂ ਲੱਗਦੀਆਂ ਨੇ ਇੱਥੇ ਜੰਗਲ ਬਹੁਤ ਹੈਗਾ ਪਹਾੜੀ ਏਰੀਆ ਇੱਥੇ ਪਹਾੜਾਂ 'ਤੇ ਜਿੱਦਾਂ ਦਰੱਖਤ ਵਗੈਰਾ ਬਹੁਤ ਨੇ ਅੱਗਾਂ ਉੱਗਾਂ ਬਹੁਤ ਲੱਗਦੀਆਂ ਗਰਮੀ 'ਚ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਇੱਥੇ ਸਾਰੀਆਂ ਗੱਡੀਆਂ ਖੜੀਆਂ ਇਹਨਾਂ ਦੀਆਂ ਨੇ ਜਿੱਦਾਂ ਇਹ ਆਹ ਦੂਜਾ ਛੋਟਾ ਖੜਾ ਹੈਗਾ ਮਾੜਾ ਮੋਟਾ ਰਾਈਡ ਜੀ ਵਾਲਾ ਹੁੰਦਾ ਜਿਹੜਾ ਇੱਦਾਂ ਬਾਈ ਇੱਦਾਂ ਦੀਆਂ ਵੀਡੀਓ ਦੇਖਣ ਵਾਸਤੇ ਹੈ ਨਾ ਅਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਅਤੇ ਜਿਹੜੇ ਵੀਰ ਦੁਬਾਰੇ ਆਪਣੇ ਚੈਨਲ 'ਤੇ ਆਏ ਨੇ ਉਹ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰੇਕ ਵੀਰ ਭਾਈ ਦੇਖ ਸਕੇ ਅਤੇ ਜਿਹੜੇ ਨਵੇਂ ਵੀਰ ਨੇ ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਆਪਣੇ ਨੂੰ ਇੱਦਾਂ ਦੀ ਵਧੀਆ ਵੀਡੀਓ ਲਿਆਉਂਦੇ ਰਹਾਂਗੇ ਵੱਖਰੀਆਂ ਵੀਡੀਓ ਜਿਹੜੀ ਲੱਗੇ ਵੀ ਹਾਂ ਆਹ ਤੁਹਾਨੂੰ ਦਿਖਾਉਣ ਵਾਲੀ ਆ ਜਿਹੜੀ ਲੱਗਦੀ ਹੈ ਵੀ ਹਾਂ ਵਾਕਈ ਯਾਰ ਆਪਣੇ ਲੋਕਾਂ ਨੂੰ ਆਪਣੇ ਦੇਸ਼ ਦੇ ਲੋਕਾਂ ਨੂੰ ਉੱਥੇ ਇੰਡੀਆ ਦੇ ਨੂੰ ਜਾਂ ਕਿਸੇ ਵੀ ਹੋਰ ਕੰਟਰੀ 'ਚ ਬੈਠੇ ਆਪਣੇ ਭੈਣ ਭਰਾ ਵੀ ਉਹਨਾਂ ਨੂੰ ਦਿਖਾਈਏ ਜ਼ਰੂਰ ਹੈ ਨਾ ਇੰਨੀ ਕੁ ਬੇਨਤੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮਲਕ ਚੜ੍ਹਦੀ ਕਲਾ 'ਚ ਰੱਖੇ